राइडर तो लोकल खराब है राइडर पूरे पंजाब से लगूंगा। नहीं नजायज ना करो, नहीं रोड बंद होगा, नजायज ना करो, रोड नहीं बंद कर, मैं कह रहा नजायज ना करो, नहीं नहीं नजायज ना करो, ਤੁਸੀਂ ਸਾਡਾ ਅਰੈਸਟ ਕਰ ਦਿਓ, ਅਸੀਂ ਨਹੀਂ ਚਾਹੁੰਦੇ ਪਰੇਸ਼ਾਨ ਕਰਨਾ, ਤੁਸੀਂ ਬੈਰੀਕੇਡ ਨਹੀਂ ਹਟਾ, ਕਾਨੂੰਨ ਤੇ ਦਬਾਅ ਬਣੀ ਫਿਰ ਵੀ ਤੁਸੀਂ ਚੱਕਦੇ ਹੋ, ਅਸੀਂ ਕੀ ਕਰੀਏ ਸਰ, ਅਸੀਂ ਕੀ ਕਰੀਏ ਸਾਨੂੰ ਦੱਸੋ, ਮੈਂ ਨਹੀਂ ਚਾਹੁੰਦਾ ਹਿੱਲਣਾ ਨਹੀਂ ਚਾਹੀਦਾ ਭਾਈ, ਬੈਰੀਕੇਡ ਕੋਈ ਨਹੀਂ ਹਿੱਲਣਾ ਚਾਹੀਦਾ, ਅਸੀਂ ਜੇ ਕਾਨੂੰਨ ਦੇ ਅਧਾਰੇ ਚ ਰਹਿੰਦੇ ਹਾਂ, ਜੇ ਕਹਿੰਦੇ ਕਾਨੂੰਨ ਸਹੀ ਬਣਾਤਾ ਖਾਲਸੇ ਨੇ, ਇੱਥੇ ਕੀ ਕਹਿੰਦੇ ਆ ਤਾਲਿਬਾਨ ਬਣਾਤਾ, ਕੀ ਕਰੀਏ ਅਸੀਂ, ਸਾਨੂੰ ਤਾਂ ਦੱਸੋ, 20 ਤਰੀਕ ਨੂੰ ਐਫ ਆਈ ਆਰ ਹੋਈ ਆ, बंद करना, दो घंटे खड़ जाओ, नहीं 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 खड़ जा, गड्डी जा रही है, खड़ जा भरावा, खड़ जा पीछे, मैं देखो गुरु नानक साहब थोड़ी भी है, सारे जगत गुरु के है, ए कर रहे साढ़े ना धक्का, तुम मनते हो ना, इन्होंने देखो गड्डी पीछे कर ली, मगर प्रशासन जान के इन्हों कह रही गड्डी बताओ, बेनती है सानू मजबूर ना करो, असी दो घंटे खाली लांगे मुड़ के चले जाएंगे, तुसी बैरिकेडर, मैं बेनती है हाथ जोड़ो, नहीं हाथ देखो हाथ जोड़ो, मैं हाथ जोड़े तुसी ना करो, ऐसा ना करो, मैं तुहाडे अगे नहीं नहीं मैं तुहाडे अगे हाथ जोड़ रहा, लोकतंत्र है, लोकतंत्र च सानू हक है, नहीं तुसी सानू दसो असी की करिए, जे असी नहीं हाथ नहीं नहीं हाथ जुड़े आ असी नहीं, असी असी बाबा जी पिछले 25 तरीक तो लैके हुण तक उत्थे बैठे आ, कानून ने की कारगुजारी की, बस सानू आई कह रहे हैं आश्वासन दे रहे हैं, बंदे लगे आ ट्रेस कर रहे, नहीं जी नहीं रोड बंद कर दी है, नहीं मेरी गल सुनो, तुसी कर रहे हो धक्का, लोकतंत्र दे बारे नहीं नहीं बैरिकेड बंद नहीं करना, नहीं नहीं बोलन नहीं देना, मैं नहीं नहीं बिल्कुल नहीं बंद, देखो मेरी है, मैं हाथ जोड़ रहा, मैं हाथ जोड़ रहा तुहाडे अगे, बेनती है ਦੁਆਰਾ ਤੋਂ ਬੈਰੀਕੇਡ ਲਿਆ ਕਰ ट्रैफिक कर लो अपना साइड से, ट्रैफिक तो कर लो पर बैरीकेड लगा के ट्रैफिक तो रोकी जा रही है, मतलब परचा दर्ज तो कर लिया पर पुलिस गिरफ्तारी नहीं कर रही, वो करके ना कल्ले सिंह वालों जो है धरना प्रदर्शन लगाया किया गया भी, वो कहना बंद करो, कहना सरकार से प्रेशर की कहना चाहते भी आम लोगों भी दिक्कत आदि ने, बहुत ज़्यादा दिक्कत आदि भाजी आदि ही नहीं, जिदा भी हम जा रहे हैं कारोबार तो लेट हो गए, पर जो उन्होंने बयानबाजी आ प्रशासन में भी माड़ा जहा देखना चाहिए की हो रहा की नहीं हो रहा, माड़ा साथ देना चाहिए बाहर किसी का, काफ़ी लंबा समा पहले इन्होंने जाने की 4-5 दिन हो गए, इन्होंने धरना प्रदर्शन किया समराला चौंक चो, कहते गिरफ्तारी कर ली, पहला साथी जे ने गिरफ्तार कर लिया पर गिरफ्तार नहीं किया गया, पर भाजी फिर गिरफ्तार तो करना चाहिए, फिर भी अपनी जगह सही नहीं की कह सकते हैं, हम कर लें तो वधिया वा, प्रशासन तंग नहीं होगा, हम प्रशासन तंग हो रहा वा, करता फिर आम बंदा ही तंग हो रहा जी, वो भी अपने घर बैठे है, भी अपने घर बैठे है, तंग तो आम जनता होगी भाजी, साढ़े 9 बजे सवेरे 6 बजे समराला चौक मोर्चे से मैं अरदास बेनती की सी कि हुण जिहड़ा आ मैं इत्थे लाणा धरना, तो जिहड़ा उत्थों ही आया मैं, हैलो एसपी साहब उत्थे पहुंचे समराला चौक, एसीपी साहब, डीएसपी साहब, एएसआई साहब, सारे नूं इत्थे सद्दो, असीं हुण मोर्चा इत्थे लाणा है,
पर सिखां दी सरदारां दी पंजाब दे विच बिल्कुल कुछ सुनिया नहीं जांदा सिखां दा। क्यों साडे नाल क्यों हुंदा विचार पूरा धक्का कर रहा प्रशासनी धक्का कर रहा क्यों नहीं कारवाई हुंदी जी पुलिस चाहे प्रशासन चाहे तां मिंट दे विच पर जदों पहलां जदों ते कारवाई हो सकदी आ फड़दे नहीं जी उहनूं। देखो तुसीं आप सारे सियाणे हो क्यों नहीं कारवाई कर रही जी उत्ते देखो पुलिस प्रशासन जिहड़ी आ बार बार रेड कर रही है जगह जगह ते उहनां दे ऐ देखो जी मैं इक गल कह दिंदा तुसीं एतवार दे समें दे विच वी लंघ के गए हो ना की हाल हुंदा सी ਇਹ ਸਰਦਾਰਾਂ ਨੂੰ ਵੀ ਕਿਉਂ ਟਾਰਗੇਟ ਕੀਤਾ ਜਾਂਦਾ ਦੇਖੋ ਤੁਸੀਂ ਆਪ ਸਾਰੇ ਸਿਆਣਾ ਸਰਦਾਰਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਕਿੰਨੇ ਕਿੰਨੇ ਗਨਮੈਨ ਦਿੱਤੇ ਆ ਜੀ ਉਹਨਾਂ ਨੂੰ ਕਿੰਨੀ ਕਿੰਨੀ ਸਿਕਿਉਰਿਟੀ ਦਿੱਤੀ ਹੋਈ ਆ ਸਾਰਾ ਕਰਦੇ ਪਏ ਜੀ ਕੰਮ ਖੜੇ ਆ ਖਾਲਸਾ ਜੀ ਨਾਲ ਜੀ ਆਪਣੇ ਵਾਸਤੇ ਲੜਾਂਗੇ ਜੀ ਕਿਉਂ ਨਹੀਂ ਲੜਨ ਆ ਗਏ ਨੇ ਮੋਰਚਾ ਲਾਇਆ ਭਾਰਤ ਨਗਰ ਚੌਕ ਦਾ ਸਰਬੀਰ ਸਿੰਘ ਪਟਨਾ ਸਾਹਿਬ ਉਹਨੇ ਅੱਜ ਤੋਂ ਮੋਰਚਾ ਲਾਤਾ ਜਗਰਾਓਂ ਪੁੱਲ ਤੇ ਜਦੋਂ ਤੱਕ ਗ੍ਰਿਫਤਾਰੀ ਨਹੀਂ ਕਰਦੇ ਹੈ ਇਹ ਪੂਰੇ ਪੰਜਾਬ 'ਚ ਵਿਸ਼ਾਲ ਰੂਪ ਰਹਿ ਸਕਦਾ ਇਹ ਹੁਣ ਇਕੱਲਾ ਜਗਰਾਓਂ ਪੁੱਲ ਤੋਂ ਸਟਾਰਟ ਹੋਇਆ ਪੂਰੇ ਪੰਜਾਬ 'ਚ ਤੇ ਪੂਰਾ ਇੰਡੀਆ ਲੈਵਲ ਤੱਕ ਜਾ ਸਕਦਾ ਜੇ ਗ੍ਰਿਫਤਾਰੀ ਨਾ ਕਰਨ ਜਦੋਂ ਤੱਕ ਇਹ ਗ੍ਰਿਫਤਾਰੀ ਨਾ ਕਰਨ ਅਸੀਂ ਅੱਜ ਕਾਲ ਦੇ ਦੇਣੀ ਹੈ ਅਸੀਂ ਦੇਖੋ ਪਹਿਲੀ ਗੱਲ ਤਾਂ ਇਹ ਜਿਹੜੀ ਆਮ ਜਨਤਾ ਅਸੀਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਹਾਂ ਮਗਰ ਗੱਲ ਇਹ ਆ ਕਿ ਅਸੀਂ ਇਹਨਾਂ 'ਤੇ ਪ੍ਰੈਸ਼ਰ ਹੀ ਬਣਾਉਣਾ ਚਾਹੁੰਦੇ ਹਾਂ 2 ਘੰਟੇ ਸਵੇਰ ਦਾ ਅਤੇ 2 ਘੰਟੇ ਸ਼ਾਮ ਦਾ ਲਾਈਏ ਜਿਹਦੇ ਵਿੱਚ ਇਹਨਾਂ ਨੂੰ ਪ੍ਰੈਸ਼ਰ ਹੀ ਬਣੇ ਅਤੇ ਜਨਤਾ ਨੂੰ ਪੂਰੇ ਦਿਨ ਆਪਾਂ ਪਰੇਸ਼ਾਨ ਵੀ ਨਾ ਕਰੀਏ ਕਿਉਂਕਿ ਆਪਾਂ ਨੂੰ ਨਹੀਂ ਸ਼ੌਕ ਹੈ ਕਿ ਆਮ ਜਨਤਾ ਨੂੰ ਆਪਾਂ ਪਰੇਸ਼ਾਨ ਕਰੀਏ ਸੁਣਦੇ ਹਾਂ ਹੁਣੇ ਇਹ ਜਗਰਾਓਂ ਪੁੱਲ ਤੋਂ ਆਰੰਭ ਹੋ ਰਿਹਾ ਤੁਸੀਂ ਦੇਖ ਰਹੇ ਹੋ ਪ੍ਰਸ਼ਾਸਨ ਨੂੰ ਅਸੀਂ ਕਹਿ ਰਹੇ ਹਾਂ ਜਾਂ ਤਾਂ ਤੁਸੀਂ ਅਰੈਸਟ ਕਰ ਦਿਉ ਜਾਂ ਸਾਨੂੰ ਸ਼ਾਂਤਮਈ ਜਿਹੜਾ ਆਪਾਂ 2 ਘੰਟੇ ਦੀ ਕਾਲ ਦਿੱਤੀ ਆ ਉਹ ਸਾਨੂੰ ਕਰ ਲੈਣ ਦਿਉ ਜੇ ਇੱਦਾਂ ਕਰਦੇ ਰਹੇ ਤਾਂ ਅਸੀਂ ਅੱਜ ਕਾਲ ਦੇ ਦਾਂਗੇ ਅਤੇ ਗੁਰੂ ਨਾਨਕ ਨੂੰ ਭਾਵੇਂ ਹਿੰਦੂ ਮੁਸਲਿਮ ਸਿੱਖ ਈਸਾਈ ਬਾਲਮੀਕੀ ਭਰਾ ਸਾਰੇ ਮੰਦੇ ਆ ਉਹ ਜਗਤ ਗੁਰੂ ਆ ਅਤੇ ਅਸੀਂ ਪੂਰੇ ਪੰਜਾਬ ਨੂੰ ਕਾਲ ਦੇ ਦਾਂਗੇ ਫਿਰ ਇਹਨਾਂ ਕੋਲ ਸਾਹਮਿਆ ਨਹੀਂ ਜਾਣਾ ਹੁਣ ਇਹ ਇਕੱਲੇ ਨੂੰ ਪੈ ਰਹੇ ਆ ਨਾ ਅਤੇ ਮੈਂ ਤਾਂ 1.25 ਲੱਖ ਮੰਨਾਂ ਅਤੇ ਜੇ ਪੰਜਾਬ ਨੂੰ ਕਾਲ ਦੇ ਦਿੱਤੀ ਤਾਂ ਫਿਰ ਇਹਨਾਂ ਕੋਲ ਸਾਹਮਣਾ ਔਖਾ ਹੋ ਜੂਗਾ ਆ ਆਪਾਂ ਨੂੰ ਕਦੇ ਵੀ ਇਹ ਨਹੀਂ ਹੁੰਦਾ ਕਿ ਆਮ ਜਨਤਾ ਨੂੰ ਪਰੇਸ਼ਾਨ ਕੇ ਮਗਰ ਮਜਬੂਰਨ ਸਾਨੂੰ ਇਹ ਕਰਨਾ ਪਿਆ ਅਸੀਂ ਕੀ ਕਰੀਏ ਤੁਸੀਂ ਦੱਸੋ ਕੀ ਕਰੀਏ ਜੇ ਆਪਾਂ ਉੱਥੇ ਬਹਿੰਦੇ ਹਾਂ ਸ਼ਾਂਤਮਈ ਅਤੇ ਇਹ ਕੋਈ ਆਪਣੀ ਐਕਟੀਵਿਟੀ ਨਹੀਂ ਕਰਦੇ ਸਾਨੂੰ ਇੱਕੋ ਗੱਲ ਕਹਿੰਦੇ ਆ 4 ਦਿਨਾਂ ਤੋਂ ਇੱਕੋ ਗੱਲ ਕਹਿ ਰਹੇ ਆ ਕਿ ਸਾਡੀ ਟੀਮਾਂ ਲੱਗੀ ਆ ਟਰੇਸ ਕਰ ਰਹੇ ਹਾਂ ਭਾਲ ਕਰ ਰਹੇ ਹਾਂ ਮੈਂ ਇੱਕ ਗੱਲ ਦੱਸਾਂ ਇਹ ਵਰਦੀ 'ਚ ਇੰਨੀ ਪਾਵਰ ਆ ਜੇ ਇਹ ਚਾਂਦ ਅਤੇ ਪਰਿੰਦਾ ਪਰ ਨਹੀਂ ਮਾਰ ਸਕਦਾ ਜੇ ਗੱਲ ਕਰੀਏ ਅਸੀਂ ਆਪਣੀ ਜੇ ਆਪਾਂ ਸੁਰੰਗ ਕਾਬਲੀ ਬੋਲੀ ਅਸੀਂ 20 ਤਰੀਕ ਨੂੰ FIR ਕੀਤੀ 5 ਦਿਨ ਲੰਘ ਗਏ 5 ਦਿਨ ਦੇ ਵਿੱਚ ਕੁਛ ਵੀ ਨਹੀਂ ਹੋਇਆ ਜਦੋਂ 25 ਨੂੰ ਅਸੀਂ ਸਮਰਾਲਾ ਚੌਕ ਲਾਇਆ 4 ਘੰਟੇ ਦੇ ਅੰਦਰ 2 ਅਰੈਸਟਾਂ ਹੋ ਗਈਆਂ ਇਹਦਾ ਮਤਲਬ ਕੀ ਹੈ ਤੁਸੀਂ ਸਾਨੂੰ ਜਵਾਬ ਦਿਓ ਕਿ ਅਸੀਂ ਥਾਣੇ ਆ ਕੇ ਰਿਪੋਰਟ ਕਰਾਈਏ ਕਿ ਮੋਰਚੇ ਲਾਉਂਦੇ ਸਾਡੇ ਐਕਸ਼ਨ ਹੋਏਗਾ 5 ਦਿਨ ਤੱਕ ਥਾਣੇ FIR ਲਈ 2 ਅਰੈਸਟ ਨਹੀਂ ਹੋਈ 5ਵੇਂ ਦਿਨ ਜਦੋਂ ਮੋਰਚਾ ਲਾਇਆ ਫਿਰ ਤੁਸੀਂ 2 ਅਰੈਸਟਾਂ ਪਾਤੀਆਂ ਕੱਲ੍ਹ DSP ਸਾਹਿਬ ਆਏ ਆ ਉਹਨਾਂ ਨਾਲ ਮੈਂ ਸਾਰੀ ਗੱਲ ਕੀਤੀ ਉਹ ਇੱਕੋ ਗੱਲ ਕਹਿ ਰਹੇ ਆ ਕਿ ਬਾਕੀ ਜਿਹੜੇ ਜ਼ਿਲ੍ਹਾ ਦੇ ਕਹਿ ਰਹੇ ਆ ਕਿ ਉੱਥੇ ਆ ਟੀਮ ਸਾਡੀ ਲੱਗੀ ਆ ਮੈਨੂੰ ਇੱਕ ਗੱਲ ਦੱਸੋ ਜੇ ਆਪਾਂ ਗੱਲ ਕਰੀਏ ਆਪਣੀ ਗੱਲ ਕਰੀਏ ਜੇ ਅਸੀਂ ਕੋਈ ਕਾਰਨਾਮਾ ਕਰ ਦਈਏ ਭਾਵੇਂ ਅਸੀਂ ਸੁਰੰਗ 'ਚ ਵੜ ਜਾਈਏ ਭਾਵੇਂ 7 ਸਮੁੰਦਰ ਬਾਅਦ ਸਾਨੂੰ ਪ੍ਰਸ਼ਾਸਨ 4 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲੈਂਦਾ ਜੇ ਦੂਜੇ ਪਾਸੇ ਦੀ ਗੱਲ ਕਰੀਏ ਤੇ ਸਾਨੂੰ ਆਸ਼ਵਾਸਨ ਮਿਲਦਾ ਇਹ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਹੈ ਸਾਡੇ ਨਾਲ ਇਹ ਵਿਤਕਰਾ ਕਿਉਂ ਕੀਤਾ ਮੈਂ ਤੁਹਾਡੇ ਕੋਲ ਮੀਡੀਆ ਕੋਲ ਪੁੱਛਦਾ ਜੇ ਇਹ ਗੱਲ ਹੁੰਦੀ ਹੈ ਸਾਡੀ ਅਸੀਂ ਵੜ ਜਾਈਏ ਸੁਰੰਗ 'ਚ ਜੇ ਜਾਈਏ 7 ਸਮੁੰਦਰ ਪਾਰ ਇਹ ਪੂਰੀ ਏਜੰਸੀਆਂ ਪੂਰੀ ਪੰਜਾਬ ਪੁਲਿਸ ਪੂਰੀ ਭਾਰਤ ਦੀ ਏਜੰਸੀਆਂ ਘੰਟਿਆਂ ਦੇ ਅੰਦਰ ਅਤੇ ਦਿਨਾਂ ਦੇ ਅੰਦਰ ਗ੍ਰਿਫਤਾਰੀ ਕਰ ਲੈਂਦੀ ਹੈ ਜੇ ਗੱਲ ਕਰੀਏ ਦੂਜੇ ਪਾਸੇ ਤੇ ਸਾਨੂੰ ਆਸ਼ਵਾਸਨ ਹੀ ਦਿੱਤੇ ਜਾਂਦੇ ਆ ਕਾਨੂੰਨ ਸਾਡੇ ਨਾਲ ਵਿਤਕਰਾ ਕਿਉਂ ਕਰਦਾ ਹੈ ਅਸੀਂ ਇਹ ਕਾਨੂੰਨ ਕੋਲ ਪੁੱਛਣਾ ਚਾਹੁੰਦੇ ਹਾਂ 5 ਦਿਨ FIR ਰਹੀ ਇਹਨਾਂ ਨੇ ਕੁਛ ਨਹੀਂ ਕੀਤਾ 5ਵੇਂ ਦਿਨ ਜਦੋਂ ਮੋਰਚਾ ਲਾਇਆ 2 ਬੰਦਿਆਂ ਦੇ ਨਾਲ ਹੀ ਇਹਨਾਂ ਨੇ ਅਰੈਸਟ ਕਰ ਲਈ ਹੈ ਪਰ 4 ਬੰਦੇ ਕਿਹਾ ਜਾ ਰਿਹਾ ਕਿ 4 ਬੰਦੇ ਅਰੈਸਟ ਹੋ ਚੁੱਕੇ ਨੇ ਨਹੀਂ 6 ਬੰਦੇ 2 ਬੰਦੇ ਜਿਹੜੇ ਸੰਗਰੂਰ ਜੇਲ੍ਹ 'ਚ ਆ ਇੱਕ ਸਾਲੇ ਦੀ ਘਰ ਵਾਲੀ ਬਾਕੀ 4 ਬੰਦੇ ਜਿਹੜੇ ਉਹਨਾਂ ਦੇ ਪਰਚੇ ਹੋਏ ਆ ਉਹ ਬੇਲ ਤੇ ਬਾਹਰ ਹੈਗੇ ਆ ਮਗਰ ਦੇਖੋ ਇਹ ਪੂਰੇ ਖਾਨਦਾਨ ਨੂੰ ਚੱਕਣ ਜਿਹਨੂੰ ਚੱਕਣ ਸਾਨੂੰ ਅਨਿਲ ਅਰੋੜਾ ਦੁਸ਼ਟ ਚਾਹੀਦਾ ਜੇ ਅੱਜ ਮਜਬੂਰਨ ਮੈਂ ਪ੍ਰਸ਼ਾਸਨ ਦੇ ਸਾਹਮਣੇ ਕਹਿ ਰਿਹਾ ਜੇ ਸਾਡੇ ਹੱਥੀ ਉਹ ਚੜ ਗਿਆ ਤੇ ਅਸੀਂ ਇਦਾਂ ਹੀ ਟੰਗਾਂਗੇ ਜਮਾਲਪੁਰ ਚੌਕ ਤੇ ਉਹਨੂੰ ਪੁੱਠਾ ਕਰਕੇ ਟੰਗ ਦੇਾਂਗੇ ਅੱਜ 10 ਦਿਨ ਹੋ ਗਏ ਕਾਨੂੰਨ ਦੇ ਅਧਾਰੇ 'ਚ ਅਸੀਂ ਖੜੇ ਹੱਥ ਜੋੜ ਕੇ ਮੰਗਾਂ ਕਰ ਰਹੇ ਹਾਂ ਮਗਰ ਹੁਣ ਜੇ ਉਹ ਦੁਸ਼ਟ ਪਾਪੀ ਸਾਡੇ ਹੱਥ ਲੱਗ ਗਿਆ ਤੇ ਖਾਲਸੇ ਰਵਾਇਤ ਅਨੁਸਾਰ ਉਹਨੂੰ ਸੋਧਾ ਲਾ ਕੇ ਉੱਥੇ ਟੰਗ ਦੇਾਂਗੇ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਅਸੀਂ ਹੱਥ ਜੋੜ ਰਹੇ ਹਾਂ ਸਾਨੂੰ ਮਜਬੂਰ ਨਾ ਕਰੋ ਲੋਕਤੰਤਰ ਆ ਅਸੀਂ ਤਾਂ ਕਰ ਰਹੇ ਕਿ ਸਾਡੀ ਆਵਾਜ਼ ਤਾਂ ਸੁਣੀ ਜਾਵੇ ਸਾਡਾ ਨਹੀਂ ਮਨ ਕਰਦਾ ਕਿ ਇਹਨਾਂ ਨੂੰ ਪਰੇਸ਼ਾਨ ਕਰੀਏ ਜਦੋਂ ਇਹ ਸੁਣਦੇ ਨਹੀਂ ਆਪਾਂ ਕੀ ਕਰੀਏ ਦੱਸੋ ਤੁਸੀਂ ਦੱਸ ਦਿਓ ਸਿੰਘ ਸਾਹਿਬ ਤੁਹਾਡੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਹੁਣ ਜਿਸ ਹਿਸਾਬ ਨਹੀਂ ਗ੍ਰਿਫਤਾਰੀ ਕਰ ਲੈਣ ਮੈਂ ਤਾਂ ਕਹਿੰਦਾ ਗੋਲੀ ਮਾਰ ਦੇਣ ਮੈਨੂੰ ਮੈਂ ਤਾਂ ਕਹਿੰਦਾ ਸ਼ੂਟ ਕਰ ਦੇਣ ਮੈਨੂੰ ਗ੍ਰਿਫਤਾਰੀ ਤਾਂ ਬੜੀ ਦੂਰ ਦੀ ਗੱਲ ਹੈ ਜੇ ਤੁਸੀਂ ਦੇਖੋ ਮੈਨੂੰ ਡਰ ਹੁੰਦਾ ਤਾਂ ਮੈਂ ਇਕੱਲਾ ਨਹੀਂ ਡਟਦਾ
ਤੁਸੀਂ ਦੇਖੋ ਮੈਂ ਕੱਲਾ ਟੱਟਿਆ ਨਾ ਸਾਹਮਣੇ ਤੇ ਕਲਗੀਧਰ ਪਾਸ਼ਾ ਨੂੰ ਹਾਜ਼ਰ ਨਾਲ ਸਮਝ ਕੇ ਗ੍ਰਿਫਤਾਰੀ ਦੂਰ ਦੀ ਗੱਲ ਹੈ ਖੜੇ ਆ ਮੈਂ ਕਹਿੰਦਾ ਸ਼ੂਟ ਹੀ ਕਰ ਦਿਓ ਤੁਸੀਂ ਤੇ ਮੈਂ ਬੰਦ ਹੀ ਕਰਾਉਣਾ ਜਦੋਂ ਸਾਡੀ ਮਾਰਨ ਦੀ ਬੇਦਵੀ ਹੁੰਦੀ ਆ ਤਦੋਂ ਮੈਡਮ ਮੈਡਮ ਲੋਗੋ ਪਿੱਛੇ ਮੈਡਮ ਪਲੀਜ਼ ਲੋਗੋ ਪਿੱਛੇ ਲੋਗੋ ਪਿੱਛੇ ਮੈਡਮ ਲੋਗੋ ਪਿੱਛੇ ਲੋਗੋ ਨਾ ਮੂੰਹ ਚ ਬਾਰੋ ਮੈਡਮ ਖੜੇ ਜੀ ਤੁਹਾਡੇ ਜਦੋਂ ਸਾਡੇ ਗੁਰੂ ਨੇ ਜਦੋਂ ਸਾਡੀ ਗੱਲ ਹੁੰਦੀ ਆ ਮਾਰੇ ਦਾ ਗੁਟਕਾ ਪਰਸੋਂ ਗੋਵਿੰਦਗੜ ਕੂੜੇ ਤੇ ਸਿੱਟਿਆ ਤੁਸੀਂ ਇੱਕੋ ਗੱਲ ਕਹਿੰਦੇ ਜੇ ਫੜ ਵੀ ਲੈਂਦੇ ਹੋ ਇੱਕੋ ਗੱਲ ਕਹਿੰਦੇ ਪਾਗਲ ਸੀਗਾ ਮੰਦ ਬੁੱਧੀ ਸੀ ਇੱਕੋ ਰਟਿਆ ਰਟਾਇਆ ਬਿਆਨ ਜੇ ਗੱਲ ਕਰੀਏ ਦੂਜੇ ਦੀ ਤੁਸੀਂ ਮਿੰਟ 'ਚ ਕਰ ਲੈਂਦੇ ਹੋ ਤੁਸੀਂ ਪੱਗਾ ਬਣੀਆਂ ਨੇ ਸਾਡੇ ਨਾਲ ਕਿਉਂ ਕਰਦੇ ਹੋ ਐਸਾ ਵਿਤਕਰਾ ਸਾਨੂੰ ਦੱਸੋ ਕਰਦੇ ਹੋ ਤੁਸੀਂ ਮੈਨੂੰ ਨਾ ਰੋਕੋ ਮੈਂ ਕਰਨਾ ਹੈ ਜਾਮ ਨਹੀਂ ਮੈਂ ਕੋਈ ਗੱਲ ਨਹੀਂ ਮੈਂ ਤੇ ਮੇਰੀ ਗੱਲ ਸੁਣੋ ਭਾਰਤ ਸਰਕਾਰ ਕੋਲ ਇੰਨੀ ਏਜੰਸੀਆਂ ਪੈਗਾਸਸ ਵਰਗਾ ਸੌਫਟਵੇਅਰ ਨੇ ਜੇ ਚਾਹਣ ਤੇ ਖੁੱਡ ਤੋਂ ਕੱਢ ਸਕਦੇ ਆ ਮਗਰ ਇਹਨਾਂ ਦੀ ਢਿੱਲੇ ਆ ਇਹ ਨਹੀਂ ਕਰ ਰਹੇ ਆ ਇਹਨਾਂ ਨੂੰ ਉੱਤੋਂ ਦਬਾਅ ਆ ਕਿਉਂਕਿ ਤੁਹਾਨੂੰ ਪਤਾ ਉਹਨੂੰ ਗਨਮੈਨ ਵੀ ਮਿਲੇ ਹੋਏ ਆ ਸਰਕਾਰ ਨਹੀਂ ਦਿੱਤੇ ਗਨਮੈਨ ਉੱਤੋਂ ਇਹਨਾਂ ਨੂੰ ਦਬਾਅ ਆ ਜੇ ਚਾਹਣ ਮੈਂ ਕਹਿੰਦਾ ਇਸ ਵਰਦੀ 'ਚ ਇੰਨੀ ਪਾਵਰ ਆ ਇੱਕ ਪਰਿੰਦਾ ਪਰ ਨਹੀਂ ਮਾਰ ਸਕਦਾ ਇੱਕ ਪਰਿੰਦਾ ਜੇ ਪ੍ਰਸ਼ਾਸਨ ਜਾਏ ਪਰ ਨਹੀਂ ਮਾਰ ਸਕਦਾ ਤੇ ਜੇ ਸਿੰਘਾਂ ਦਾ ਗੱਲ ਹੋਵੇ ਤੇ ਮਿੰਟਾਂ 'ਚ ਫੜ ਲੈਂਦੇ ਆ ਗ੍ਰਿਫਤਾਰੀਆਂ ਦੇ ਜੇ ਦੂਜੇ ਪੱਖ ਦੀ ਲਈਏ ਤਾਂ ਇਹ 10-10 ਦਿਨ ਦਾ ਆਸ਼ਵਾਸਨ ਦਿੰਦੇ ਆ ਇਹ ਅਸੀਂ ਉਨੇ ਹੀ ਚੱਲਣਾ ਜੀ ਜਾਂ ਤਾਂ ਤੁਸੀਂ ਗੱਲ ਕਾਨੂੰਨ ਦੇ ਅੰਦਰ ਆਈਏ ਜਾਂ ਖਾਲਸਾ ਰਵਾਇਤ ਅਨੁਸਾਰ ਨੂੰ ਸੋਤਾ ਲਈਏ ਰੋਂਦੇ ਆਉਂਗੇ ਤੇ ਹੱਸਦੇ ਜਾਓਗੇ ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਗੁਰੂ ਰਾਜਾ ਸਾਈਂ ਜੀ 99-150-150 ਪਤਾ ਲੁਧਿਆਣਾ ਗੈਟ ਯੂ ਐਕਸ ਲਵ ਬੈਕ ਇਨ ਯੂਰ ਲਾਈਫ 100% ਗਾਰੰਟੀ ਨਾਲ ਪਾਓ ਪਰੇਸ਼ਾਨੀ ਦਾ ਹੱਲ ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ ਖੋਇਆ ਹੋਇਆ ਪਿਆਰ ਵਾਪਸ ਪਾਉਣਾ ਲਵ ਮੈਰਿਜ 'ਚ ਰੁਕਾਵਟ ਪ੍ਰੇਮੀ ਪ੍ਰੇਮਿਕਾ 'ਚ ਝਗੜਾ ਤਲਾਕ ਕੇਸ 100 ਦਿਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ 'ਚ ਪੱਕਾ ਹੋਣਾ ਇਮੀਗ੍ਰੇਸ਼ਨ ਮਸਲੇ ਜਾਂ ਤੋਂ ਟੋੜੇ ਦਾ ਜੜ ਤੋਂ ਖਾਤਮਾ ਮੋਹਣੀ ਵਸ਼ੀਕਰਨ ਕਰਵਾਓ ਮਨ ਚਾਹ ਪਿਆਰ ਆਪਣੇ ਵਾਸ 'ਚ ਕਰੋ ਲਾਟਰੀ ਨੰਬਰ ਪਾਓ ਲੋਟੋ ਮੈਕਸ ਜਾਂ ਮੈਗਾ ਮਿਲੀਅਨ ਹਰ ਜਗ੍ਹਾ ਤੋਂ ਨਿਰਾਸ਼ ਤੇ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਮੋਬਾਈਲ ਨੰਬਰ 99-150-150